सिंहासन कुरड़िया उसका पुत्र रुड़िया रुड़िया का पुत्र सरदारा सरदारे का पर एक बचना छोटा साढ़ा नहीं बोला से टाप कहे करते ओदे पत्थर खोखा ले करते ओदी पत्थरां दी तीन चार चार पत्थरां की जोड़ी अड्डी बड़ी बनाई कले कले गाड़ी दर दे ओदे उत्ते एक एक हो है सी साढ़े पिंड कचल ओ नथू सतारी से बदमाश थी जी ओ मारिया से उन्होंने बामणा ने साढ़े जिते ने भी राजपूत थे ना जेडे जेडे दूर थे वो छड़ के आए उनकी अपनी जान लेके भजे जदम सिंह ने अग लगी ना उसे हिंदू मुसलमान की दुकाना भी थी छड़ के भी नहीं दिया चुकन ते और पिंड च मुंडे जाकर रात को मुंजियां लापर के लिया मकइया डूंग डूंग के लिया जिन्हे भी डूंका ले जो भी कहा कि साडा इन्होंने इस फिर उसे एक रात रहे फिर असी अस्सलाम वालेकुम वालेकुम सलाम की हाल है ठीक हो बड़ी अल्लाह का शुक्र है हाँ जी तो की ना है थोड़ा असगर ममता असगर अब्बा जी का नाम की सी करम बख्श कम्मा कह दे ग्रां से करम बख्श का नाम और तो छोटे कम्मा भी कह दें हाँ दादी रहा नाम की सी दादा सौंदा हाँ सौंदा तो जात केड़ी है थोड़ी राजपूत है रो राजपूत रो राजपूत गोत है चौहान चौहान ठीक है गोत थोड़ी चौहान है हाँ ते किन्नी को उम्र सी थोड़ी जदू संताली दी वंड होई सी 14 साल का था 14 साल दर्जी को लो एकरा तो मैं काम पे दे छड्या अपना उस्ताद हां ठीक है कपड़ा सीवे करंदा ठीक है तुसी होन 88-90 साल दे हो तकरीबन आ ते इत्थे को पता नहीं किन्ने को गए 60-70 दे न पड़ गए असियां जब ते आ सी ते पीछे ओ केड़ा पिंड सी तुहाडा जिथे तुसी जम्मे पले सो ऐरुकला ठीक है एदा जिला केड़ा सी पटियाला तहसील केड़ी सी ए नहीं जी मैंने पता है खमनी तो कना और से खमनी सलवार सलवार से खमनी और राजपरा था ए नहीं मैंने पता है ठीक है झूठ मार पटियाला जिला से हाँ जिला पटियाला से एक दो दफा गया मैं पटियाले अच्छा थोड़ा जो पिंड सी ऐरू कला हाँ ये आले दुआले जो कुछ पिंड सन उन्होंने नाम दसो कुमार माजरा चुमो समैल पर ते मीरा पर नवे गांव कंगवाल छोटेरू मोलगढ़ ते बिंजल ते ते देवीगढ़ ए नेड़े थी सिखांदे भी मुसलमान रिश्ते खेड़ा ते पिंड दे विच उस वेले केड़े केड़े लोग रहिंदे सन केड़ी केड़ी बलादरी दे ते केड़े केड़े मजहब दे सन एक तो जी बामण सी हाँ एक खतरी सी ते एक बाणिए सी जी अटियां सी उन्होंने जी जी नूनगर कई का से तीन चार एक घर जूरां का सी मेरे कहते जरूर कहे कहते उन्होंने हिंदू से पानी भरे कराते उन्होंने बामणा का गडरिए भेडा चारे कराते ते चूड़े भी से एक घर दो ते चिमार भी दो घर घर से ते लोहार सरकान भी साढ़े आए से अच्छा जेडे तुसा लोग दसे ने चमार ते गडरिए इन्हां सारिआं दे पिंड च एक एक दो दो घर ही सन गडरिआं का एक घर से जी चिमारां के ओ भी इक्को घर से दो भरा से हां ते चूड़ां दा भी इक्को घर से हां ते जूरां नूनगरां के ते कोई 6-7 घर अच्छा जूरां का इक्को घर से ठीक है ਇਹਨਾਂ ਚੋਂ ਇਹਨਾਂ ਗੱਡਰੀਆਂ ਚੋਂ ਜਿਹੜੇ ਤੁਸੀਂ ਉਹਨਾਂ ਦੇ ਵਡੇਰਿਆਂ ਦੇ ਕੁਝ ਲੋਕਾਂ ਦੇ ਨਾਂ ਜਾਣਦੇ ਹੋ ਨਾ ਜਾਂ ਬਾਲਾਂ ਦੇ ਹਾਂ ਜਾਣ ਗੱਡਰੀਆਂ ਦੇ ਪੁੱਛ ਲੈ ਹਾਂ ਗੱਡਰੀਆਂ ਦੇ ਕੀ ਨਾਂ ਸਨ ਕੁਕੁਰੜੀਆ ਉਸਕਾ ਪੁੱਤਰ ਰੁੜੀਆ ਹਾਂ ਰੁੜੀਆ ਦਾ ਪੁੱਤਰ ਸਰਦਾਰਾ ਸਰਦਾਰੇ ਦਾ ਭਰਾ ਇੱਕ ਬਚਨਾ ਛੋਟਾ ਸਾਡਾ ਨਹੀਂ ਇਹ ਸੀ ਗੱਡਰੀਏ ਹਾਂ ਗੱਡਰੀ ਠੀਕ ਹੈ ਜਿਉਂਦੇ ਸੀ ਅਸੀਂ ਛੱਡ ਕੇ ਆਏ ਜਿਉਂਦਿਆਂ ਨੂੰ ਅੱਛਾ ਅੱਛਾ ਤੇ ਚਮਾਰਾਂ ਚੋਂ ਚਮਾਰਾਂ 'ਚ ਇੱਕ ਨਰਾਤਾ ਚਮਾਰ एक बिसना दो भरा से बच्चा का मैं नहीं नाम जान लिया मैं भुल गया तो जेडे बाल्मीकि जिन्हें चूड़े आते हैं बाल्मीकि आते हैं उन्होंने उन्होंने कौन चूड़िया के भी ना जानते हो हाँ हाँ वह कि सन आत्मा तो झंडू दो चाचा बचरिया तो बाणिए बाणिए मोलगढ़ बनारसी पुन्नू लाल
ਪੰਨਾ ਲਾਲ ਅੱਛਾ ਇਹ ਬਾਣੀ ਅਸੀਂ ਚਾਰ ਭਰਾ ਸੀ ਇੱਕ ਕੁੰਦਨ ਸੀ ਕੁੰਦਨ ਸੀ ਠੀਕ ਹੈ ਤੇ ਇਹ ਸਾਰੇ ਉਦੋਂ ਜਵਾਨ ਸਨ ਵਡੇਰੇ ਵਡੇਰੇ ਸੀ ਆਟੀਆਂ ਕਰੀ ਸੀ ਬਾਬਾ ਆਟੀਆਂ ਦੁਕਾਨਾਂ ਕਰਾਂਦੇ ਹਾਂ ਹਾਂ ਸਾਰਿਆਂ ਦੀ ਹੱਟੀਆਂ ਹੁੰਦੀਆਂ ਸਨ ਬਾਣੀਆਂ ਕੀ ਸਾਰਿਆਂ ਕੀ ਬਾਹਮਣਾਂ ਦੀ ਕੋਈ ਹੱਟੀ ਨਹੀਂ ਸੀ ਬਾਣੀਆਂ ਕੀ ਸਾਰਿਆਂ ਕੀ ਸੀ ਠੀਕ ਹੈ ਇੱਕ ਬਾਣੀਆਂ ਸੀ ਚੱਕਰ ਵਡੇਰਾ ਅਤੇ ਉਹ ਮਰ ਗਿਆ ਤਾਂ ਉਹ ਨਹੀਂ ਸਾਨੂੰ ਦੇਖਿਆ ਉਹ ਦੇਖਿਆ ਜ਼ਰੂਰ ਆ ਪਰ ਉਹਦੀ ਉਹ ਥੋੜ੍ਹੀ ਆ ਸਾਨੂੰ ਹੱਟੀ 'ਤੇ ਬੈਠੇ ਜਾਇਆ ਕਰਾਉਂਦੇ ਸੀ ਉਹਦਾ ਪੁੱਤਰ ਸਾਧੂ ਉਹ ਸਾਡੇ ਨਾਲ ਖੇਡਦਾ ਸੀ ਅਤੇ ਇਹਦੇ ਵਿੱਚ ਤੁਹਾਨੂੰ ਦਿਸਾਂਗਾ ਸਾਰੇ ਪਿੰਡ 'ਚ ਚਬਾੜਾ ਸੀ ਉਹਦਾ ਉੱਚਾ ਅਤੇ ਚਿੱਟਾ ਕਲੀ ਕਰੀ ਸੀ ਔਰ ਰਾਂਡ ਜਨਾਨੀ ਸੀ ਉਹ ਬਾਣੀਆਂ 'ਤੇ ਪਹਿਲੀ ਮਰ ਗਿਆ ਸੀ ਦੋ ਪੁੱਤਰ ਸੀ ਉਹਦਾ ਇੱਕ ਦਾ ਨਾਂ ਯਾਰ ਦਾ ਸਾਧੂ ਦੂਜੇ ਦਾ ਨਾਂ ਨਹੀਂ ਸਾਧੂ ਤੁਹਾਡੇ ਨਾਲ ਖੇਡਦਾ ਹੁੰਦਾ ਹਾਂ ਤੁਹਾਡੀ ਉਮਰ ਦਾ ਸੀ ਉਦੋਂ ਹਾਂ ਉਮਰ ਦਾ ਸੀ ਠੀਕ ਹੈ ਅੱਛਾ ਅਤੇ ਪਿੰਡ 'ਚ ਜਿਹੜੇ ਮੁਸਲਮਾਨ ਸਨ ਉਹ ਕਿਹੜੀ ਕਿਹੜੀ ਜ਼ਾਤ ਦੇ ਸਨ ਇੱਕ ਤਾਂ ਮਿਸਤਰੀ ਲੁਹਾਰ ਜੀ ਇਹ ਵੀ ਮੁਸਲਮਾਨ ਤੇ ਕਮਾਰ ਤੇ ਉਹ ਵੀ ਮੁਸਲਮਾਨ ਤੇ ਅਤੇ ਫਕੀਰ ਸੀ ਉਹ ਵੀ ਮੁਸਲਮਾਨ ਤੇ ਫਕੀਰਾਂ ਦਾ ਇੱਕੋ ਘਰ ਸੀ ਅਤੇ ਹੋਰ ਸਾਡੀ ਕੌਮ ਕੇ ਸੀ ਸਾਰੇ ਠੀਕ ਹੈ ਅਤੇ ਰਾਜਪੂਤਾਂ ਦੇ ਜਿਹੜੇ ਨੇ ਉਹ ਕਿੰਨੇ ਕੁ ਘਰ ਸਨ ਪਿੰਡ 'ਚ ਉਹਦੇ ਵਿੱਚ ਕੋਈ ਆਏ ਤੇ ਅੱਠ ਦਸ ਅੱਠ ਦਸ ਘਰ ਸਨ ਠੀਕ ਹੈ ਬਾਕੀਆਂ ਦੇ ਵੀ ਇੰਨੇ ਇੰਨੇ ਘਰ ਸਨ ਹਾਂ ਜਿਹੜੇ ਤਰਹਾਨ ਲੁਹਾਰ ਸਨ ਉਹਨਾਂ ਦੇ ਵੀ ਇੰਨੇ ਅੱਠ ਦਸ ਹੀ ਘਰ ਤਰਖਾਨ ਲੁਹਾਰ ਘਰ ਇੱਕ ਸੀ ਹੁਣ ਜੇ ਚਾਰ ਪੰਜ ਬਣੇ ਇੱਥੇ ਕਿਉਂ ਭਰਾ ਚਾਰ ਪੰਜ ਸੀ ਇੱਥੇ ਆ ਕੇ ਪਿੰਡ ਸੱਤ 'ਤੇ ਬੈਠੇ ਰਹੇ ਇੱਥੇ ਤਾਂ ਗਏ ਫਿਰ ਸਾਰੇ ਕੋਈ ਮਟੂਆਂ ਬਹਿ ਗਿਆ ਕੋਈ ਬੱਬਰੀ ਬਹਿ ਗਿਆ ਕੋਈ ਸਰਗੋਜ਼ ਟੁਰ ਗਏ ਖਿਲਰ ਗਏ ਉਹ ਸਰਖਾਨ ਖਿਲਰ ਗਏ ਜੀ ਇੱਕ ਮੁੰਡਾ ਰਹਿ ਗਿਆ ਇੱਥੇ ਸਾਰਿਆਂ 'ਚੋਂ ਠੀਕ ਅੱਛਾ ਜਿਹੜੇ ਮੁਸਲਮਾਨ ਸਨ ਜਿਹੜੇ ਰਾਜਪੂਤ ਸਨ ਹਾਂ ਇੰਨਾ ਹੀ ਚੋਂ ਕੁਛ ਜਿਹੜੇ ਮਸ਼ਹੂਰ ਬੰਦੇ ਸਨ ਮੈਨੂੰ ਉਹਨਾਂ ਦਾ ਨਾਂ ਦੱਸ ਦਿਓ ਮਸ਼ਹੂਰ ਮੈਂ ਤਾਂ ਤੁਹਾਨੂੰ ਦੱਸਾਂ ਜੀ ਹਾਂ ਸਾਡੇ ਜਿਹੜੇ ਰਾਜਪੂਤ ਤੇ ਨਾ ਇੱਕ ਘਰ ਕੋਲ ਜ਼ਮੀਨ ਸੀ ਉਹ ਆ ਗਈ ਇੱਥੇ ਬੱਬਰੀ ਬੈਠਿਆ ਹਾਂ ਅਤੇ ਦੂਜਿਆਂ ਨੇ ਅੰਗੂਠੇ ਲਾ ਦਈਏ ਦੇ ਡਰਦਿਆਂ ਨੇ ਮਾਮਲੇ ਦੇ ਕੋਈ ਕਿਸੇ ਕੋਲ ਨਹੀਂ ਸੀ ਅੱਛਾ ਇੱਕ ਘਰ ਸੀ ਸਾਡਾ ਫੁੱਫੜੇ ਹੀ ਲੱਗਦਾ ਸੀ ਨਾਂ ਕੀ ਸੀ ਉਹਦਾ ਰੀਮ ਬਖਤ ਅੱਛਾ ਉਹਨੇ ਲਈ ਸੀ ਦੂਜੇ ਪਿੰਡ ਜਾ ਕੇ ਜ਼ਮੀਨ ਪੰਦਰਾਂ ਪੈੜੀਆਂ ਹੁਣ ਇੱਥੇ ਵੀ ਪੰਦਰਾਂ ਪੈੜੀਆਂ ਇੱਥੇ ਉਹਦੀ ਠੀਕ ਹੈ ਵੱਡਿਆਂ ਦੇ ਨਾਂ ਦੱਸੋ ਉਹਨਾਂ ਦੇ ਵੱਡਿਆਂ ਦੇ ਰੀਮਾ ਹਾਂ ਉਹਦਾ ਮੁੰਡਾ ਸਦੀਕ ਜਮੀਰ ਅਤੇ ਬਸ਼ੀਰ ਠੀਕ ਹੈ ਪੂਰਾ ਫੌਜ ਹੋ ਗਿਆ ਸੀ ਪੂਰਾ ਪਿਤਾ ਪੁੱਤਰ ਉਹਦੇ ਮਰਲੇ ਸੀ ਉਹਨਾਂ ਦੇ ਅਤੇ ਹੋਰ ਕੁਛ ਲੋਕਾਂ ਦੇ ਨਾਂ ਇਹਨਾਂ 'ਚੋਂ ਤਰਹਾਨਾ 'ਚੋਂ ਮਿਸਤਰੀਆਂ ਹਾਂ ਮਿਸਤਰੀਆਂ 'ਚ ਸਮੀਰਾ ਪੀਰਾ ਅਤੇ ਅਬਰਾਹਿਮ ਰੁਕਨੂ ਇਹ ਚਾਰ ਭਰਾ ਸੀ ਠੀਕ ਹੈ ਮੁੰਡੇ ਆਏ ਉਹਨਾਂ ਦੇ ਨਾਂ ਯਾਦ ਆ ਹਾਂ ਸਹੀ ਹੈ ਪਿੰਡ ਦਾ ਉਦੋਂ ਨੰਬਰਦਾਰ ਉੱਥੇ ਕਿਹੜਾ ਹੁੰਦਾ ਸੀ ਬਾਹਮਣ ਕੀ ਨਾਂ ਸੀ ਉਹਦਾ ਅਮਰਨਾਥ ਅਮਰਨਾਥ ਹਾਂ ਇਹ ਤੁਸੀਂ ਵੇਖੇ ਆ ਵੇਖਿਆ ਸਾਨੂੰ ਉਹਨੇ ਚਿੱਕਿਆ ਪਿੰਡੋਂ ਪਿੰਡ ਸਾਨੂੰ ਦੂਜੇ ਕਰਨਾਲ 'ਚ ਛੱਡ ਕੇ ਆਇਆ ਸਾਨੂੰ ਆਪ ਲੰਬਰਦਾਰ ਬਾਹਮਣ ਠੀਕ ਹੈ ਠੀਕ ਹੈ ਉਹ ਗੱਲ ਸਾਰੀ ਕਰ ਹਾਂ ਉਹਨੇ ਮਜ਼ਾਕ ਕਰੀ ਸਾਡੀ ਬਾਹਮਣਾਂ ਨੇ ਵੀ ਕਰੀ ਹੈ ਝੂਠ ਮਾਰੀ ਹੈ ਸਹੀ ਅੱਛਾ ਪਿੰਡ ਵਿੱਚ ਉੱਥੇ ਸਕੂਲ ਹੁੰਦਾ ਸੀ ਨਾ ਜੀ ਕੋਈ ਨਹੀਂ ਸੀ ਅਤੇ ਫਿਰ ਨਿੱਕੇ ਪੜ੍ਹਨ ਵਾਸਤੇ ਕਿੱਥੇ ਜਾਂਦੇ ਸਨ ਉਹ ਜਾਂਦੇ ਸੀ ਸਾਡੇ ਮੁਸਲਮਾਨਾਂ ਕਿਤੇ ਇੱਕ ਦੋ ਮੁੰਡਾ ਜਾਇਆ ਕਰਦਾ ਹਾਂ ਵਹਾਂ ਸਮਾਲਾਬਾਦ ਅੱਛਾ ਇੰਨੀ ਦੂਰ ਸੀ ਜਿਵੇਂ ਨਸ਼ਹਿਰਾ ਹਾਂ ਉੱਥੇ ਸਕੂਲ ਸੀ ਅਤੇ ਹੋਰ ਖਤਰਿਆਂ ਗਏ ਉਹਨਾਂ ਨੇ ਇਸ ਤਰ੍ਹਾਂ ਚਾਰ ਦੀਵਾਰੀ ਬਣੀ ਸੀ ਦੋ ਕਨਾਲਾਂ ਦੀ ਉਹਦੇ ਵਿੱਚ ਅਸੀਂ ਨਿੱਕੇ ਹੁੰਦੇ ਸੀ ਵੇਖੇ ਕਰਾਂ ਸੀ ਤਾਂ ਪੜ੍ਹੇ ਨਹੀਂ ਉਹਨਾਂ ਦੇ ਹਿੰਦੂਆਂ ਦੇ ਬਾਲ ਪੜ੍ਹੇ ਕਰਾਉਂਦੇ ਵਹਾਂ ਦੀ ਉਹ ਆਏ ਕਰੋ ਤਾਂ ਲਾਮੋ ਪਿੰਡੋਂ ਉਹ ਪੜ੍ਹਾ ਕੇ ਜਾਇਆ ਕਰਾਉਂਦਾ ਮਾਸਟਰ ਉਹਨਾਂ ਨੂੰ ਉਹਨੂੰ ਪਟਵਾਰਖਾਨਾ ਕਹਿ ਕਰਾਉਂਦੇ ਸਿਰਫ ਆਏ ਸੀ ਚਾਰ ਦੀਵਾਰੀ ਔਰ ਕਮਰਾ ਸਮਰਾ ਕੋਈ ਨਹੀਂ ਸੀ ਤੁਸੀਂ ਉੱਥੇ ਪੜ੍ਹੇ ਹੋਗੇ ਨਹੀਂ ਨਾ ਜੀ ਉੱਕਾ ਨਹੀਂ ਪੜ੍ਹੇ ਉੱਕਾ ਨਹੀਂ ਐਵੇਂ ਝੂਠ ਗਏ ਮੈਂ ਅੱਛਾ ਤੁਹਾਡੇ ਨਾਲ ਜਿਹੜੇ ਬਾਲ ਖੇਡਦੇ ਹੁੰਦੇ ਸਨ ਉਹਨਾਂ ਦਾ ਨਾਂ ਦੱਸ ਦਿਓ ਹਾਂ ਦੋ ਤਿੰਨਾਂ ਕਾ ਯਾਦ ਆ ਹਾਂਜੀ ਇੱਕ ਤਾਂ ਰਾਮ ਪ੍ਰਸਾਦ ਅਤੇ ਇੱਕ ਸਾਧੂ ਹਾਂਜੀ ਇੱਕ ਬਚਨਾ ਉਹ ਹੋਰ ਕਹਿੰਦੇ ਜੀ ਮੇਰੇ ਯਾਦ ਆ ਉਹਨਾਂ ਕੋਲ ਵਡੇਰਿਆਂ ਕੇ ਯਾਦ ਆ ਹਾਂ ਹਾਂ ਅੱਛਾ ਇਹਦਾ ਜਿਹੜਾ ਤੁਸੀਂ ਰਾਮ ਪ੍ਰਸਾਦ ਦੱਸਿਆ ਇਹ ਕਿਹਦਾ ਪੁੱਤਰ ਸੀ ਬਾਹਮਣਾਂ ਦਾ ਇਹਦੇ ਅੱਬੇ ਦਾ ਨਾਂ ਕੀ ਸੀ ਹਾਂ ਅੱਬੇ ਦਾ ਨਾਂ ਕੀ ਸੀ ਮੰਗੂ ਮੰਗੂ ਹਾਂ ਅੱਛਾ ਅਤੇ ਦੂਜਾ ਮੰਗੂ ਪਾਧਾ ਕਹੇ ਕਹਿੰਦੇ ਮੰਗੂ ਆਹੋ ਮੰਗੂ ਪਾਧਾ ਉਹਨੂੰ ਜਿਸ ਤਰ੍ਹਾਂ ਆਪਣੇ ਮੌਲ ਪਈ ਉਹਨੇ ਕਹਾ ਉਹ ਪਾਧਾ ਦਾ ਅੱਛਾ ਅੱਛਾ ਠੀਕ ਹੈ ਅਤੇ ਜਿਹੜਾ ਬਚਨਾ ਸੀ ਉਹ ਕਿਹਦਾ ਪੁੱਤਰ ਸੀ ਕੌਣ ਬਚਨਾ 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 ਉਸਕਾ ਉਸਕਾ ਰੁਲੀਏਗਾ ਰੁਲੀਏਗਾ ਠੀਕ ਹੈ ਠੀਕ ਹੈ ਅਤੇ ਬਚਨਾ ਵੀ ਤੁਹਾਡੇ ਨਾਲ ਖੇਡਦਾ ਹੁੰਦਾ ਸੀ ਹਾਂ ਆਹੋ ਛੋਟਾ ਸੀ ਸਰਦਾਰ ਤਾਂ ਛੋਟਾ ਸੀ
अपना भेडा बकरिया और बाही नहीं सी कुछ नहीं सी बस भेडा से गुजारा से उन्होंने नहीं असि तो कोई नहीं गए जब साडे पिंड दो दो किले बेला सी कलर सी अच्छा ते एक भेड़ सी पिंड कदी का जवान जिस तरह इत गर को आगरा बोले कराते हाँ उ माल दुआले दुआला पिंड के फिर करा था कबर भी नाल सी ते अच्छा इन्हें कि मड़िया सी पैड़िया से जहाँ साढ़े घर जो हिंदू उस भी वेखे दो तीन किले हटमा सी पिंडों क्यों बो आवा थी उस लामे ठीक है ठीक है। ते जड़े ए तो तुस अपने यार दसे ने तुहाड़े नाल जदो तुसी रलदे हुंदे सो ते की खेड़दे हुंदे सो उत्थे असी गेंद हां छोटिया नाल ते गुल्ली डंडा कौडियां खरोट कोई नहीं खेलांदे कौडियां खेड़दे करांदे निके निके अच्छा लुक मजाइयां खेलनी रात नु जी हां बच्चा ने रल के सारे सही ते ਪਿੰਡ ਦੀ ਜਿਹੜੀ ਉੱਥੇ ਜ਼ਿਮੀ ਹੁੰਦੀ ਸੀ ਉਹਨੂੰ ਪਾਣੀ ਕਿਹੜਾ ਲੱਗਦਾ ਹੁੰਦਾ ਸੀ ਪਾਣੀ ਬਰਾਨ ਹਾਂ ਬਰਾਨ ਸੀ ਪੋ ਅੱਛਾ ਤੇ ਇੱਕ ਕੋਈ ਜੰਮੋ ਕੇ ਲਗਨੇ ਕੋਈ ਮਾਰ ਕੰਡ ਬਗੈ ਕੇ ਤੇ ਨਾਲਾ ਬਾਰਸ ਪੜਾ ਸੀ ਉਸਮਾ ਪਾਣੀ ਆਵਾ ਤਾ ਹਾਂਜੀ ਉਸਕਾ ਬੰਨ ਲਾਇਆ ਕਰਾਂ ਤਾ ਤਿੰਨ ਚਾਰ ਪਿੰਡ ਜਾ ਕਾ ਪਾਣੀ ਡੱਕੇ ਕਰਾਂ ਤੇ ਤੇ ਉਹ ਪਾਣੀ ਜਿਸ ਵੇਲੇ ਪੰਜ ਸੱਤ ਪਿੰਡਾਂ ਮੈਂ ਫਿਰ ਜਾਂਦਾ ਨਾ ਫਿਰ ਅਗਲੇ ਪਿੰਡ ਵਾਲਿਆਂ ਨੂੰ ਕਹਿੰਦੇ ਤੇ ਰੋਡ ਲੈ ਜਾਓ ਉਹ ਅੱਗੇ ਵੀ ਬੰਨ ਲੱਗੇ ਤੇ ਇਸ ਤਰ੍ਹਾਂ ਪਾਣੀ ਡੱਕੇਗਾ ਦੋ ਦਿਨ ਡੱਕ ਲਿਆ ਤਿੰਨ ਦਿਨ ਡੱਕ ਲਿਆ ਤੇ ਚਲੋ ਪੀਚਾ ਹੋ ਗਿਆ ਸਾਰੇ ਦੋ ਤਿੰਨ ਪਿੰਡਾਂ ਦਾ ਫਿਰ ਰੋਡ ਲੈਂਦੇ ਤੇ ਅੱਛਾ ਖੂਹਾਂ 'ਤੇ ਬਾਈ ਸੀ ਖੂਹਾਂ 'ਤੇ ਪੌਨੇ ਵੀ ਹੁੰਦੇ ਸੀ ਪੌਨੀ ਵੀ ਮਿਰਚਾਂ ਵੀ ਮਿਰਚਾਂ ਵੀ ਪੌਨੇ ਵੀ ਹੁੰਦੇ ਸੀ ਆਪਣੇ ਹੱਥੀਂ ਲਾਏ ਹੈਂ ਧਨੀਆਂ ਸਨੀਆਂ ਬੀਜੇ ਨੇ ਸਬਜ਼ੀ ਤੇ ਛੋਲੇ ਕਣਕ ਰਲਾ ਕੇ ਬਰਾਨ ਵੀ ਦੇਣੀ ਠੀਕ ਹੈ। ਚੋਖਾ ਉੱਥੇ ਜਿਵੇਂ ਮਤਲਬ ਕਿਹੜੇ ਬੰਦੇ ਦਾ ਹੁੰਦਾ ਸੀ ਜ਼ਮੀਨ ਜ਼ਮੀਨ ਤੇ ਲੱਛੀ ਬਾਹਮਣ ਕੀਤੀ ਹਾਂ ਕਿੰਨੀ ਸੀ ਕੋਈ ਪਤਾ ਨਹੀਂ ਜੀ ਕਿੰਨੀ ਸੀ ਦੋ ਖੂਹ ਵੱਖਰਾ ਦਾ ਉਹਦਾ ਅੱਛਾ ਕੀ ਨਾਂ ਸੀ ਖੂਹ ਦਾ ਲੱਛੀ ਲੱਛੀ ਬਾਹਮਣ ਵਾਲਾ ਖੂਹ ਕਹੇ ਗਏ ਤੈਨੂੰ ਅੱਛਾ ਬਾਹਮਣ ਵਾਲਾ ਖੂਹ ਠੀਕ ਹੈ। ਕੰਗਵਾਲ ਕੇ ਨੇੜੇ ਸੀ ਕੰਗਵਾਲ ਪਿੰਡ ਸੀ ਉਹਦੇ ਨਾਲ ਹੀ ਸੀ ਅੱਜ ਨਾਲ ਨਾਲ ਪਿੰਡ ਸੀ ਜਿਵੇਂ ਮਸੀਤ ਹੈ ਸੀ ਪਿੰਡ 'ਚ ਆਏ ਸੀ ਕਿੰਨੀਆਂ ਇੱਕੋ ਹੀ ਸੀ ਹਾਂ ਠੀਕ ਹੈ ਕੱਚੀ ਮਸੀਤ ਨਾਲ ਸਰਕਾਰ ਸ਼ਾਮ ਲਾਟ ਬੰਗਲ ਮੁਸਲਮਾਨਾਂ ਦਾ ਬੰਗਲਾ ਸੀ ਅੱਛਾ ਮਸੀਤ ਦੇ ਨਾਲ ਕੰਧ ਸੀ ਇਕੱਠੀ ਸੀ ਕੱਚੀ ਮਸੀਤ ਸੀ ਅੱਛਾ ਤੇ ਕੋਈ ਗੁਰਦੁਆਰਾ ਕੋਈ ਗੁਰਦੁਆਰਾ ਕੋਈ ਨਹੀਂ ਸੀ ਹਾਂ ਸਿੱਖ ਨਹੀਂ ਸਨ ਪਿੰਡ 'ਚ ਨਾ ਸਿੱਖ ਕੋਈ ਨਹੀਂ ਬਾਹਮਣ ਤੇ ਬਾਣੀ ਠੀਕ ਹੈ। ਕੋਈ ਧਰਮਸ਼ਾਲਾ ਐਸੀ ਪਿੰਡ 'ਚ ਜਾਂ ਮੰਦਰ ਹਾਂ ਧਰਮਸ਼ਾਲਾ ਮੰਦਰ ਐਸੀ ਪਿੰਡ 'ਚ ਨਾ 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 ਉਹ ਪੂਜਾ ਪਾਠ ਕਰਾ ਕੋਈ ਨਹੀਂ ਕਰਨ ਦੇ ਉਹ ਮਹਾਂ ਮੰਦਰ ਸੰਦਰ ਕੋਈ ਨਹੀਂ ਤਾਂ ਆਪਣੀ ਬੈਠਕਾਂ ਮੈਂ ਬੈਠੇ ਚਾਹੋ ਕੁਝ ਕਰੀ ਜਾਓ ਸਹੀ ਉਹਨਾਂ ਕੋਲ ਹਿਸਾਬ ਸੀ ਜੀ ਜਿਹੜਾ ਉਹਨਾਂ ਨੇ ਬੈਠਕ ਸੀ ਹੁੰਦੀ ਸੀ ਨਾ ਲੱਛੀ ਬਾਹਮਣ ਹੁੰਦਾ ਸੀ ਜਿਹੜਾ ਜੀ ਉਹ ਕਪਿੰਦਰ ਹੁੰਦੇ ਸੀ ਉਹ ਕੱਲੀ ਹੁੰਦੀ ਸੀ ਨਿੱਕੀ ਜਿਹੀ ਬੈਠਵੀਂ ਜੀ ਉਹਦੇ ਵਿੱਚ ਦੋ ਮੋਹਰੇ ਹੁੰਦੇ ਸੀ ਬੋਲੀ ਜਿਹੜੀ ਹੈ ਨਾ ਉਹ ਪੂਰੀ ਉਹ ਬੋਲੋ ਤੇ ਦੋ ਨੜੀਆਂ ਹੁੰਦੀ ਸੀ ਦੋ ਨੜੀਆਂ ਇੱਕ ਨੇ ਮੁਸਲਮਾਨ ਨੇ ਚੁਣ ਲੈਣੀ ਇੱਕ ਨੇ ਹਿੰਦੂ ਨੇ ਚੁਣ ਲੈਣੀ ਉਹ ਪੀਣੀ ਵਾਰੀ ਵਾਰੀ ਨੜੀਆਂ ਵੱਖਰੀ ਵੱਖਰੀ ਉੱਕਾ ਇੱਕੋ ਹੀ ਕਲੀ ਕਹੇ ਕਰਾਂਦਾ ਇਹਨੂੰ ਕਲੀ ਬਾਹਮਣ ਵੀ ਪੀ ਰਹੇ ਤੇ ਮੁਸਲਮਾਨ ਵੀ ਪੀ ਰਹੇ ਅੱਛਾ ਤੁਸੀਂ ਉਦੋਂ 14 ਸਾਲਾਂ ਦੇ ਸੋ ਤੇ ਜਿਹੜੇ ਲਾਮ ਦੇ ਆਲੇ ਦੁਆਲੇ ਦੇ ਪਿੰਡ ਸਨ ਤੁਸੀਂ ਉੱਥੇ ਕਿਹੜੇ ਕਿਹੜੇ ਪਿੰਡ 'ਚ ਘੁੰਮੇ ਫਿਰੇ ਹੋ ਅਸੀਂ ਬਿੰਜਲ ਵੀ ਵੇਖੀ ਅਸਾਂ ਘੁਮਾਰ ਮਾਜਰਾ ਵੀ ਦੇਖਿਆ ਚੁੰਮੋ ਵੀ ਦੇਖੀ ਨਵੇਂ ਗਾਉਂ ਵੀ ਦੇਖਿਆ ਸਮੈਲ ਪਰ ਵੀ ਦੇਖੀ ਹਾਂਜੀ ਰੋਸ਼ਨ ਪਰ ਵੀ ਦੇਖੀ ਕੰਗੋਆਲ ਵੀ ਦੇਖੀ ਇਹਨਾਂ ਦਾ ਛੋਟਾ ਇਹਨੂੰ ਵੀ ਦੇਖਿਆ ਮੋਲਗਡ ਵੀ ਦੇਖਿਆ ਉੱਥੇ ਡਾਕਟਰ ਸੀ ਉੱਥੇ ਮੇਰੀ ਮਾਂ ਆਪਣੀ ਦੇ ਨਾਲ ਗਿਆ ਮੈਂ ਅੱਖਾਂ ਬਣਵਾਈ ਸੀ ਆਪਣੀ ਮਾਂ ਦੀ ਰਿੱਥੇ ਖੇੜਾ ਵੀ ਬਿੰਜਲ ਵੀ ਦੇਖਿਆ ਠੀਕ ਹੈ। ਉੱਥੇ ਕੋਈ ਮੇਲਾ ਲੱਗਦਾ ਹੁੰਦਾ ਸੀ ਤੁਹਾਡੇ ਪਿੰਡ 'ਚ ਨਾ ਸਾਡੇ ਪਿੰਡ ਕੋਈ ਨਹੀਂ ਲੱਗਦਾ ਜਿਵੇਂ ਨਸ਼ਹਿਰਾ ਇੰਨੀ ਦੂਰ ਲੱਗਦਾ ਮੇਲਾ ਕਿਹੜੇ ਪਿੰਡ ਸਮਾਲਾਬਾਦ ਉੱਥੇ ਮੇਲਾ ਲੱਗਦਾ ਮੇਲਾ ਸੀ ਕਰਨਾਲ ਜ਼ਿਲ੍ਹੇ ਸੀ ਵੇਸੇ ਉਹ
ਨਸਹਿਰਾ ਜਿੰਨੀ ਦੂਰ ਸਾ ਉਹਨੂੰ ਬੋਡੀ ਕਹਿ ਕਰਾਂ ਤਾਂ ਬੋਡੀ ਭਰ ਰਹੀ ਆ ਸਿਰਫ ਇਹਨਾਂ ਨੂੰ ਬੋਲਣ ਦੀ ਤੂੰ ਚੁੱਪ ਰਹਿ ਬੇਚਾਰਾ ਮੇਲੇ ਨੂੰ ਬੋਡੀ ਕਹਿ ਕਰਾਂ ਤਾਂ ਬੋਡੀ ਭਰ ਰਹੀ ਆ ਬੋਡੀ ਗੱਲ ਸੁਣੋ ਗੱਲ ਸੁਣੋ ਅੱਛਾ ਦੱਸਿਆ ਜੀ ਉਹ ਜਿਹੜਾ ਮੇਲਾ ਸੀ ਉਹ ਕਿੰਝ ਦਾ ਹੁੰਦਾ ਸੀ ਕੀ ਹੁੰਦਾ ਸੀ ਉਸ ਮੇਲੇ 'ਤੇ ਉਹ ਮੇਲੇ 'ਤੇ ਮਠਿਆਈ ਸ਼ਾਹੀਆਂ ਕੱਢਣੀ ਬੇਰ ਸ਼ੇਰ ਵੇਚਣੇ ਹਿੰਦੂਆਂ ਦਾ ਸਵਾ ਅੱਛਾ ਬੌੜੀ ਕਹਿ ਕਰਾਂ ਤਾਂ ਬੌੜੀ ਭਰ ਰਹੀ ਆ ਜਿਵੇਂ ਇੱਥੇ ਕਹਿੰਦੇ ਮਾੜੀ 'ਤੇ ਮੇਲਾ ਹੈਂ ਉੱਥੇ ਬੌੜੀ ਕਹਿ ਕਰਾਂ ਤਾਂ ਚਾਹੇ ਉਹ ਲਾਮ ਦੇ ਪਿੰਡ ਜਾ ਕੇ ਦੇਖਣ ਉੱਥੇ ਕੋਡੀ ਛੋਡੀ ਵੀ ਹੋ ਜਾਂਦੀ ਘੋਲ ਛੋਲ ਵੀ ਹੋ ਜਾਂਦੇ ਬਸ ਇਹ ਹੀ ਤੇ ਅੱਛਾ ਠੀਕ ਹੈ ਰਾਤ ਨੂੰ ਗੇਂਦ ਗੇਲ ਖੇਡਣਾ ਕਹਿ ਰਹਿੰਦੇ ਛੋਟੇ ਰੱਖਣੇ ਅਤੇ ਆਪਣਾ ਮਾਰਨਾ ਇੱਕ ਦੂਜੇ ਨੇ ਉਹਨੇ ਡੱਕਣੀ ਉਹਨੇ ਡੱਕਣੀ ਕਿਉਂ ਜੋ ਜੋ ਤਿੰਨ ਤਿੰਨ ਕਿੱਲੇ ਕਲਰ ਸੀ ਸਾਡੇ ਪਿੰਡ ਦੇ ਨਾਲ ਹੋਰ ਲਾਂਭੇ ਪਿੰਡਾਂ 'ਚ ਕੋਈ ਨਹੀਂ ਕਲਰ ਸੀ ਸਾਡਾ ਖੇਡਣ ਨੂੰ ਥਾਂ ਸੀ ਉੱਥੇ ਆ ਕੇ ਲਾਂਭਦੇ ਵੀ ਆ ਕੇ ਖੇਡਾਂਗੇ ਛੋਕਰੇ ਅਤੇ ਉੱਥੇ ਤੁਸੀਂ ਕੋਈ ਸ਼ਾਦੀਆਂ ਵਿਆਹ ਵੇਖੇ ਨੇ ਉੱਥੇ ਪਿੰਡ 'ਚ ਹਾਂ ਦੇਖੇ ਬਾਹਮਣਾਂ ਕੇ ਵੀ ਦੇਖੇ ਬਾਣੀਆਂ ਕੇ ਵੀ ਦੇਖੇ ਮੁਸਲਮਾਨਾਂ ਕੇ ਵੀ ਵਿਆਹ ਕਿੰਝਦੇ ਹੁੰਦੇ ਸਨ ਉਦੋਂ ਹਾਂ ਉਦੋਂ ਵਿਆਹ ਕਿੰਝਦੇ ਹੁੰਦੇ ਸਨ ਵਿਆਹ ਜੰਝਾਂ ਵਾਲੀ ਦੋ ਤਿੰਨ ਰਾਤਾਂ ਰਹਿਣੀਆਂ ਅਤੇ ਜਲੇਬ ਹਾਂ ਅਤੇ ਮੁਸਲਮਾਨਾਂ ਦੇ ਦਾਲ ਬਾਤ ਗੋਸ਼ਤ ਕੋਈ ਉਹ ਘਰਾਂ ਸਹਿਮੀ ਅੱਖਾਂ ਸਾਡੀ ਸਾਡਾ ਪਿੰਡ ਸੀ ਰਿਆਸ ਦੇ ਵਿੱਚ ਘਰਾਂ 'ਤੇ ਗੋਸ਼ਤ ਚੋਰੀ ਫੋਰੀ ਕਰ ਲਿਆ ਨਹੀਂ ਕੋਈ ਨਹੀਂ ਕਰਾਂਗੇ ਅਤੇ ਆਪਣਾ ਦਾਲ ਚੌਲ ਅਤੇ ਜਾਂ ਜਲੇਬ ਅਤੇ ਹਿੰਦੂ ਮੁਸਲਮਾਨਾਂ ਦੀ ਰੋਟੀ ਇਕੱਠੀ ਪੱਕਣੀ ਹੈਂ ਹਿੰਦੂ ਨਾਈ ਨੇ ਪਕਾਉਣੀ ਅਤੇ ਭਾਂਡੇ ਕੋਈ ਨਹੀਂ ਜੇ ਅੱਛਾ ਛਰਾ ਤੁਸੀਂ ਛਾਛਰਾ ਬੋਲਾਂ ਅਸੀਂ ਢਾਕ ਕਹਿ ਕਰਾਂਗੇ ਉਹਦੇ ਪੱਤਰ ਖੋ ਕੇ ਲਿਆ ਕਰਾਂਗੇ ਉਹਦੇ ਪੱਤਲਾਂ ਦੀ ਤਿੰਨ ਚਾਰ ਚਾਰ ਪੱਤਲਾਂ ਦੀ ਜੋੜੀ ਅੱਡੀ ਬੈਡੀ ਬਣਾਈ ਇਕੱਲੇ ਇਕੱਲੇ ਗੱਡ ਧਰਦੇ ਉਹਦੇ ਉੱਤੇ ਮੱਥੇ ਵੀ ਪਾਣੀ ਖਾਣੀ ਫਿਰ ਚੌਲ ਵੀ ਉਸੇ 'ਚ ਖਾਣੇ ਦਾਲ ਪਾ ਕੇ ਭਾਂਡੇ ਕੋਈ ਅੱਜ ਕੋਈ ਬਸ ਮੁਸਲਮਾਨਾਂ ਕੇ ਆਉਂਦਾ ਪਿਆ ਵਿਆਹ ਉਹ ਘੁਮਾਰਾਂ ਕੋਲੋਂ ਇੱਡੇ ਇੱਡੇ ਪਿਆਲੇ ਬਣਵਾ ਲੈਂਦੇ ਉਹਨਾਂ 'ਚ ਚੌਲ ਵੀ ਖਾਵਾਂਗੇ ਜਲੇਬੀਆਂ ਚੜ ਕੇ ਖਾਵਾਂਗੇ ਦਾਲਾਂ ਵੀ ਉਹਨਾਂ ਦੇ ਵਿੱਚ ਬਸ ਪਾਣੀ ਵੀ ਉਹਨਾਂ 'ਚ ਪੀ ਲੈਂਦੇ ਇਹ ਤਾਂ ਕੋਈ ਨਹੀਂ ਉਹ ਤਾਂ ਮਾਸਲੇ ਜੋ ਆਉਂਦੇ ਘਿਓ ਪਾਏ ਖੰਡ ਖਾਈ ਬੋਰਾ ਪਾਇਆ ਉੱਥੇ ਤੁਹਾਡਾ ਉਹਨਾਂ ਦੇ ਨਾਲ ਜਿਹੜੇ ਬਾਮਨ ਗੱਡਰੀਏ ਦੂਜੇ ਹੈ ਸਨ ਇਹਨਾਂ ਦੇ ਨਾਲ ਤੁਹਾਡਾ ਵਰੀ ਵਰਤਨ ਮੇਲ ਕਿਹਨਾਂ ਦਾ ਹੁੰਦਾ ਸੀ ਹਾਂ ਸੀ ਜੇ ਉਹ ਸਾਡੇ ਵਾਲੇ ਨੰਦਰ ਪਾਏ ਕਰਾਂ ਤਾਂ ਅਸੀਂ ਉਹਨਾਂ ਨਾਲ ਪਾਏ ਕਰਾਂ ਤਾਂ ਹਾਂਜੀ ਹਾਂ ਨੰਦਰ ਭਾਜੀ ਹੋ ਆਸ ਹਾਂ ਕਦੀ ਮਾੜੀ ਚੰਗੀ ਨਹੀਂ ਸੀ ਹੋਈ ਕਿਸੇ ਦੇ ਨਾਲ ਵਾਧਾ ਘਾਟਾ ਲੜਾਈ ਝਗੜਾ ਨਹੀਂ ਸੀ ਕਦੀ ਹੋਇਆ ਨਾ ਸਾਡੇ ਨਾਲ ਕੋਈ ਨਹੀਂ ਆ ਕਿਹਾ ਮੁੰਡੇ ਮੁੰਡੇ ਬੋਲ ਪੜੇ ਸਿਆਣੇ ਬੰਦੇ ਨਾਲ ਕਿਹਾ ਚਲੋ ਕੋਈ ਮੁੰਡੇ ਮੁੰਡੇ ਖੇਡਦੇ ਖੇਡਦੇ ਬੋਲ ਲੜ ਪਏ ਇੱਕ ਹੋਇਆ ਸੀ ਸਾਡੇ ਪਿੰਡ ਕਚਲ ਉਹ ਨੱਥੂ ਸਤਾਰੀ ਸੀ ਬਦਮਾਸ਼ ਤੇ ਉਹ ਮਾਰਿਆ ਸੀ ਉਹਨਾਂ ਨੇ ਬਾਹਮਣਾਂ ਨੇ ਸਾਡੇ ਜਿੱਥੇ ਨੇ ਵੀ ਰਾਜਪੂਤ ਸੀ ਨਾ ਮੁਸਲਮਾਨ ਸਾਰੇ ਕੋਲ ਸੀ ਉਹ ਰਹਿ ਗਏ ਮਾਰਿਆ ਗਿਆ ਹਾਂਜੀ ਹੋਰ ਸਾਡੇ ਪਿੰਡ ਕੋਈ ਲੜਾਈ ਝਗੜਾ ਨਹੀਂ ਹੋਇਆ ਰਲ ਕੇ ਬਹਿਣਾ ਖਲੋਣਾ ਸਰ ਸਾਡੇ ਮੌਲਵੀ ਕਿਤਾਬ ਪੜ੍ਹਾਉਂਦੇ ਹੈਂ ਅਤੇ ਉਹ ਆ ਕੇ ਬਾਹਮਣ ਵੀ ਸਾਰੇ ਆ ਕੇ ਸੁਣੇ ਕਰਦੇ ਬੰਗਲੇ ਅੱਗੇ ਸਾਡੇ ਸਾਰੇ ਸੁਣੇ ਕਰਾਉਂਦੇ ਕਿਤਾਬ ਜੀ ਚਲੋ ਸਲਾਮ ਗਈ ਹੋਰ ਕਿਤਾਬਾਂ ਮੌਲਵੀ ਕਰਾਉਂਦੇ ਠੀਕ ਵਧੀਆ ਅੱਛਾ ਜਦੋਂ ਫਿਰ ਇੰਨਾ ਚੰਗਾ ਤੁਸੀਂ ਉੱਥੇ ਰਹਿੰਦੇ ਸੋ ਪਿਆਰ ਮੁਹੱਬਤ ਦੇ ਨਾਲ ਉਹਨਾਂ ਦੇ ਨਾਲ ਅਤੇ ਜਦੋਂ ਫਿਰ 47 ਦੀ ਵੰਡ ਹੋਈ ਹੈ ਅਤੇ ਫਿਰ ਉਦੋਂ ਉੱਥੇ ਕੀ ਹਾਲਾਤ ਸਨ ਉਹਨਾਂ ਦੇ ਬਾਰੇ ਵੀ ਦੱਸੋ ਉਹਦੀ ਪਤਾ ਲੱਗਿਆ ਬਈ ਪਟਿਆਲੇ ਅੱਗ ਲੱਗੀ ਜੀ ਉੱਥੇ ਮਾਰ ਦੀਏ ਬੰਦੇ ਕੁਲਫੂਈ ਆਦੇ ਲੱਗਿਆ ਨਾ ਅੰਦਰ ਜਾਣਦੇ ਨਾ ਬਾਹਰ ਨਿਕਲਦੇ ਉੱਥੇ ਤਾਂ ਜਿਹੜੇ ਨਿਕਲੇ ਬਸ ਬੰਦੇ ਇੱਥੇ ਆ ਕੇ ਵੇਖੇ ਉਹ ਆਉਂਦੇ ਵੀ ਉਹ ਗੰਦੇ ਨਾਲੇ ਦੇ ਵਿੱਚੋਂ ਆਏ ਲੰਘ ਕੇ ਤਿੰਨ ਤਿੰਨ ਦਿਨ ਜਵਾਰਾ ਬਾਜਰਿਆਂ 'ਚ ਪਏ ਰਹੇ ਇਹਨਾਂ ਦਾ ਭਣੋਈਆ ਸੀ ਤਿੰਨ ਦਿਨ ਬਾਜਰੇ 'ਚ ਪੜਿਆ ਰਿਹਾ ਹੋਰ ਖਾਣ ਪੀਣ ਨੂੰ ਕੁਝ ਨਹੀਂ ਉਹ ਸੁਣਾਵਾ ਵੀ ਮੈਂ ਬਾਜਰੇ ਦੇ ਟਾਂਡੇ ਚੁੱਕੇ ਕਰਾਉਂਦਾ ਕੁਝ ਵੀ ਨਹੀਂ ਨਿਕਲਦਾ ਫਿਰ ਆ ਗਏ ਨੇੜੇ ਹੋਰ ਪਿੰਡ ਨਹੀਂ ਇੱਕ ਮਿੰਟ ਸਾਰਿਆਂ ਤੋਂ ਪਹਿਲਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਹਾਲਾਤ ਖਰਾਬ ਹੋਏ ਸਨ ਨਾ ਨਹੀਂ ਸਨ ਹੋਏ ਨਾ ਲਾਂਭਦਿਆਂ ਪਿੰਡਾਂ 'ਚ ਹੋਏ ਸਨ ਉੱਥੇ ਕਿਸੇ ਪਿੰਡ 'ਚ ਕੋਈ ਮਾਰ ਕੱਟ ਵੱਡ ਕੱਟ ਨਾ ਸਾਡੇ ਪਿੰਡ 'ਚ ਨੇੜੇ ਨੇੜੇ ਕੋਈ ਨਹੀਂ ਹੋਇਆ ਅਮਨ ਨਾਲ ਉੱਠੇ ਆ ਸਾਰੇ ਪਿੰਡ ਪਟਿਆਲੇ ਹੋਈ ਆ ਬਸ ਹਾਂ ਪਟਿਆਲੇ ਹੋਈ ਆ ਫਿਰ ਜਿਸ ਵੇਲੇ ਸਾਡੇ 'ਤੇ ਕੋਈ ਗੱਲ ਸੁਣੋ ਤੁਹਾਨੂੰ ਕਿੰਨੇ ਆ ਕੇ ਫਿਰ ਆਖਿਆ ਸੀ ਪਿੰਡ 'ਚੋਂ ਕਿ ਉਹ ਦੱਸਿਆ ਨਾ ਸਾਨੂੰ ਇੱਕ ਸਾਡਾ ਪਿੰਡ ਦੇ ਨੇੜੇ ਮਸਿੰਗਣ ਸੀ ਵੱਡਾ ਪਿੰਡ ਜੀ ਜੀ ਆਏ ਸੀ ਉਹ ਪਟਿਆਲੇ 'ਚ ਉਹਦੇ ਦੁਆਲੇ ਦੀ ਉਹ ਆਖਣ ਲੱਗਿਆ ਸਾ ਜਾਣਾ ਨਹੀਂ ਉੱਜੜਨਾ ਨਹੀਂ ਹੈ ਅਤੇ ਉਹ ਉੱਥੇ ਆ ਕੇ ਮਸ਼ੀਨਾਂ ਲਾ ਦੀ ਗੌਰਮੈਂਟ ਨੇ ਵੀ ਅਸਾਂ ਨਿਕਲ ਜਾਓ ਅਸੀਂ ਅਸਾਂ ਅੱਗ ਲਾ ਦੇਣੀ ਫਿਰ ਉਹ ਭੱਜੇ ਵਾਂ 'ਤੇ ਫਿਰ ਜਿਹੜੇ ਪਿੰਡ ਅੱਗੇ ਅੱਗੇ ਆਉਂਦੇ ਰਹੇ ਸਾਰੇ ਨਾਲ ਭੱਜਦੇ ਗਏ ਉੱਠਦੇ ਗਏ ਫਿਰ ਨਾਲ ਜਿਲ੍ਹਾ ਨੇੜੇ ਸੀ ਹੱਦ 'ਤੇ ਸਾਡੇ ਉਹ ਉੱਥੇ ਵੜ ਗਏ ਆ ਕਾ ਹੈਂ
ਅਤੇ ਕਿਲੇ ਪਹਿਲੇ ਉੱਥੇ ਡਰ ਕੋਈ ਨਹੀਂ ਸੀ, ਉੱਥੇ ਅਸੀਂ ਕਰਨਾਲ ਜ਼ਿਲ੍ਹੇ 'ਚ ਮੁਸਲਮਾਨਾਂ ਦਾ ਜ਼ੋਰ ਸੀ ਉੱਥੇ ਜੀ, ਹੈਂ ਵੱਡੇ ਪਿੰਡ ਸੀ, ਤਿੰਨ ਮਹੀਨੇ ਅਸੀਂ ਉਹਨਾਂ 'ਚ ਰਹੇ ਆਪਣੇ ਸਾਡੇ ਨਾਲ ਕੇ ਵੀ ਕਰਨਾਲ ਦੇ ਜ਼ਿਲ੍ਹੇ ਦੇ। ਅੱਛਾ, ਤੁਸੀਂ ਜਦੋਂ ਉੱਠ ਪਏ ਤਾਂ ਕਿਹੜਾ ਵੇਲਾ ਸੀ ਜਦੋਂ ਤੁਸੀਂ ਪਿੰਡੋਂ ਨਿਕਲੇ ਸੋ? ਭਾਦਰ ਤੋਂ ਪਹਿਲੀ ਨਿਕਲ ਗਏ। ਹਾਂ, ਕਿਹੜਾ ਵੇਲਾ ਸੀ, ਮਤਲਬ ਸਵੇਰ ਸੀ, ਸ਼ਾਮ ਸੀ, ਦੁਪਹਿਰ ਸੀ? ਨਾ ਜੀ, ਅਮਨ ਨਾਲ ਗਏ ਤਾਂ ਸਵੇਰ 'ਤੇ ਲੱਗੇ ਤੇ ਗੱਡੇ ਆਉਣ ਸਮਾਂ ਤਰਨ ਨਾਲ ਨਾਲ ਪਿੰਡ ਉਹਨਾਂ 'ਚ ਲੈ ਗਿਆ ਸੀ। ਤੋ ਜਿਹੜੇ ਜਿਹੜੇ ਦੂਰ 'ਤੇ ਉਹ ਛੱਡ ਕੇ ਆਇਆ ਉਹ ਆਪਣੀ ਜਾਨ ਲੈ ਕੇ ਭੱਜੇ। ਜਦ ਮਸ਼ੀਨ ਅੱਗ ਲੱਗੀ ਨਾ ਉੱਥੇ ਹਿੰਦੂ ਮੁਸਲਮਾਨਾਂ ਕਿਤੇ ਕਰਨਾ ਵੀ ਸੀ, ਛੱਡ ਕੇ ਤਾਂ ਕਰਨਾ ਖੁੱਲ੍ਹੀਓ ਬਹਿ ਗਿਆ। ਉਹ ਖਾਲੇ ਜੋ ਜਲਦੇ ਜਲਦੇ ਭੱਜਦੇ ਜਾ ਰਹੇ, ਲੈਂਦੇ ਜਾ ਰਹੇ, ਕੋਈ ਇੱਕ ਥਾਂ ਚੁੱਕ, ਕੋਈ ਦੋ ਚੁੱਕ, ਆਪਣਾ ਯੂਰਤ ਬੰਦ ਕਿਸੇ ਨੇ ਨਹੀਂ ਚੁੱਕਿਆ। ਕਿਉਂ ਆਪਣੀ ਆਪਣੀ ਜਾਨ ਦੀ ਪੈ ਸੀ, ਨਿਕਲ ਜਾਓ ਭੱਜ। ਅਸੀਂ ਆਮ ਨਾਲ ਨਾਲ ਨਿਕਲੇ ਆਪਣੇ ਪਿੰਡਾਂ 'ਚ, ਸਾਨੂੰ ਬਾਹਮਣ ਸੀ ਸਾਡੇ ਪਿੰਡ ਮਾਲਕ ਸੀ ਪਿੰਡ ਦੇ, ਅਤੇ ਕੋਈ ਸਾਨੂੰ ਕੁਝ ਨਹੀਂ ਉਹਨੇ ਆਖਿਆ। ਉਹ ਆਖਣ ਲੱਗੇ ਚੁੱਪ ਕਰਕੇ ਆਪਣੇ ਕਰਨਾਲ 'ਚ ਚਲੇ ਗਏ। ਅਤੇ ਫਿਰ ਸਾਡੇ ਮੁੰਡੇ ਜਿਹੜੇ ਜਵਾਨ ਸੀ, ਸਾਡੇ ਭਰਾ ਵੀ ਹੋਰ ਵੀ ਪਿੰਡ ਦੇ ਮੁਸਲਮਾਨ ਜੀ, ਅੱਠ ਦਸ ਮੁੰਡੇ, ਫਿਰ ਉਹ ਜਾ ਕੇ ਕੋਠਿਆਂ 'ਤੇ ਪਏ ਕਰਾਂਦੇ ਰਾਤ ਨੂੰ। ਅਤੇ ਜਿਸ ਵੇਲੇ ਪਤਾ ਲੱਗਿਆ ਨਾ ਵੀ ਫਲਾਣੇ ਪਿੰਡ ਦਾੜ ਆ ਗਈ ਸਿੱਖਾਂ ਦੀ, ਔਰ ਬਾਹਮਣ ਭੱਜਿਆ, ਉਹ ਆਖਣ ਲੱਗਿਆ ਮੈਂ ਉਹਨੂੰ ਕਿੱਧਰ ਨੂੰ ਜਾ। ਉਹ ਸਾਡੇ ਮੁਹੱਲੇ ਨੂੰ ਆ ਕੇ ਅੰਦਰ ਕੋਠਿਆਂ 'ਤੇ ਚੜ ਗਿਆ। ਆਖਣ ਲੱਗਿਆ ਲੈ ਵੀ ਮੇਰਾ ਚਾਰਾ ਕੋਈ ਨਹੀਂ, ਆਪਣਾ ਚਾਰਾ ਕਰ ਲਿਓ। ਔਰ ਦਾੜ ਸਿੱਖਾਂ ਦੀ ਆ ਗਈ, ਬਿੰਜਲ ਆ ਗਈ, ਮੁੰਡਿਆਂ ਨੇ ਤਾਂ ਆਪਣਾ ਸੋਟੀਆਂ ਤੋਂ ਪਾਸ ਸੀ, ਹੋਰ ਕੋਈ ਬਰਛਾ ਨਹੀਂ ਤਾਂ ਕੁਝ ਨਹੀਂ, ਤਾਂ ਸੋਟੀਆਂ ਮਾਰੀ ਛਾਲਾਂ ਕੋਠੇ 'ਤੇ ਆਪਣਾ ਭੱਜ ਗਏ। ਨਾਲ ਹੀ ਉਹ ਲੰਬਰਦਾਰ ਭੱਜਿਆ ਜਾ ਰਿਹਾ ਬਾਹਮਣ, ਨਾਲ ਜਿਵੇਂ ਟੱਲਾ ਇਸ ਤਰ੍ਹਾਂ ਸੀ ਕਰਨਾਲ ਦਾ ਪਿੰਡ ਡੋਗਰਾਂ ਦਾ। ਨਾਂ ਕੀ ਸੀ ਉਹਦਾ? ਅਮਰਨਾਥ। ਅਮਰਨਾਥ, ਠੀਕ ਹੈ। ਬੜਾ ਭਾਰਾ ਸੀ, ਇਹਨੂੰ ਪਤਾ ਦੇਖਿਆ ਅਮਰਨਾਥ ਬੜਾ ਭਾਰੀ ਸੀ। ਅਤੇ ਉਹ ਵੀ ਭੱਜਿਆ ਆਇਆ, ਉਹ ਡੋਗਰ ਆਖਣ ਲੱਗੇ ਵੀ ਲੰਬਰਦਾਰ ਤਾਂ ਕਿਵੇਂ ਕੰਮ, ਮੈਨੂੰ ਇਹਨਾਂ ਨਾਲੋਂ ਪਹਿਲਾਂ ਮਾਰਾਂਗੇ ਜੀ। ਹਾਂ, ਮੈਂ ਤਾਂ ਇਹਨਾਂ ਕੀ ਖੈਰ ਖੁਆਈ ਕਰੀ ਆ, ਮੇਰੇ ਪਿੰਡ ਨੇ 2 ਮਹੀਨੇ ਹੋ ਗਏ ਬਸ ਆ ਰਹੇ ਜਾ ਰਹੇ, ਮੈਂ ਕੋਈ ਇਹਨਾਂ ਦੀ ਮੁਖਾਲਫ ਨਹੀਂ ਕੀਤੀ। ਹਾਂਜੀ, ਮੈਂ ਇਹਨਾਂ ਨੂੰ ਬਚਾਇਆ ਵੀ ਨਿਕਲ ਜਾ ਅੱਜ ਸਾਡੇ ਬਸ ਨਹੀਂ ਹੈ। ਤੁਸੀਂ ਫਿਰ ਜਦੋਂ ਪਿੰਡੋਂ ਨਿਕਲੇ ਤਾਂ ਸਾਰਿਆਂ ਤੋਂ ਪਹਿਲਾਂ ਫਿਰ ਤੁਸੀਂ ਕਿੱਥੇ ਆ ਕੇ ਬੈਠੇ ਸੋ ਰਾਹ ਦੇ ਵਿੱਚ? ਅਸੀਂ ਆ ਕੇ ਚੰਮੋ 'ਚ ਬੈਠੇ। ਅੱਛਾ, ਚੰਮੋ ਸਾਡੇ ਨਾਨਕੇ ਸੀ, ਅਸੀਂ ਆਪਣੇ ਨਾਨਕੇ ਦੇ ਘਰ ਆ ਗਏ। ਠੀਕ ਹੈ। ਕੋਈ ਡੋਗਰ ਸੀ ਘੁਮਾਦਮਾ ਜਿਹੜੇ ਉੱਥੇ ਬਹਿ ਗਏ, ਕੋਈ ਨਵੇਂ ਗਾਉਂ 'ਚ ਬਹਿ ਗਏ, ਕੋਈ ਅਗਾਂਹ ਲੰਘ ਗਏ ਇਸ ਤਰ੍ਹਾਂ, ਜਿਹਨਾਂ ਦੇ ਵਾਹਣੇ 'ਚ ਸਾਕਾਂ 'ਚ ਵੜ ਗਏ, ਕੋਈ ਆਮ ਖਾਸ ਉਂਝ ਨੇੜੇ ਲੱਗੇ। ਸਹੀ ਹੈ। ਤੁਹਾਡੇ ਫਿਰ ਨਾਨਕੇ ਜਿਹੜੇ ਸਨ ਉਹ ਫਿਰ ਅੱਗੋਂ ਤੁਹਾਨੂੰ ਲੈ ਕੇ ਤੇ ਕਿੱਥੇ ਗਏ ਫਿਰ? ਉਹ ਸਾਡੇ ਅਸੀਂ ਤਾਂ ਉਹਨਾਂ ਦੇ ਘਰ ਹੀ ਰਹੇ। ਹਾਂ, ਨਹੀਂ ਫਿਰ ਅੱਗੋਂ ਉਹ ਵੀ ਤਾਂ ਇੱਧਰ ਹੀ ਆਏ ਸਨ ਨਾ? ਇੱਧਰ ਦਾ ਇੱਧਰ ਹੀ ਆ। ਹਾਂਜੀ, ਅਤੇ ਫਿਰ ਅੱਗੋਂ ਉੱਥੋਂ ਫਿਰ ਤੁਸੀਂ ਉੱਠ ਕੇ ਹੋਰ ਕਿੱਥੇ ਗਏ ਸੋ? ਉੱਥੇ ਤਾਂ ਫਿਰ ਅਸੀਂ ਉੱਠੇ 3 ਮਹੀਨੇ ਬਾਅਦ। 3 ਮਹੀਨੇ ਬਾਅਦ, ਠੀਕ ਹੈ। ਅਸੀਂ ਆਏ ਸੌਂਟੀ। ਹਾਂ, ਇਹ ਪਿੰਡ ਸੀ? ਹਾਂ, ਪਿੰਡ ਸੀ ਜੀ। ਉੱਥੋਂ ਫਿਰ ਪਤਾ ਲੱਗਿਆ ਕਿ ਪਰਸ ਜੋ ਕੋਈ ਨਹੀਂ ਜਾਣਾ, ਅਸੀਂ ਪਰਤ ਕੇ ਫਿਰ ਆਪਣੇ ਨਾਨਕੇ ਚੜ ਗਏ। ਉੱਥੇ ਜਾ ਕੇ ਆਪਣਾ ਬਹਿ ਗਏ ਬੰਨੇ ਜੀ, ਘਰ ਜਦ ਚੱਕੀ ਸੀ ਘਰਾਂ 'ਚ, ਉੱਥੇ ਬਹਿ ਗਏ। ਸਵੇਰ ਫਿਰ ਕਾ ਚਲੋ ਅਸੀਂ ਫਿਰ ਇੱਕ ਪਿੰਡ ਸੀ ਜਨਸੂਈ, ਉੱਥੇ ਗਏ। ਇੱਕ ਢੱਲੇ ਵਾਲੇ ਬੈਠੇ ਇਹਨਾਂ ਦੇ ਪਿੰਡ ਗਏ ਅਸੀਂ ਤੇਰੀ ਦੇ ਚੌਥੇ ਦਿਨ। ਉੱਥੇ ਜਾ ਕੇ ਬੈਠੇ, ਇਹਨਾਂ ਨਾਲ ਸਾਨੂੰ ਕੋਈ ਪੱਠਾ ਦੀਆ ਚੁੱਕਣ ਨਾ ਬੰਨੇ, ਮਕਈਆਂ ਬਾਜਰੇ ਹੋਣ 'ਤੇ ਨਾ ਜਵਾਰ ਜਵਾਰ ਮੁੰਜੀਆਂ ਪੱਕੀ ਸੀ, ਇਹਨਾਂ ਨੇ ਕੋਈ ਨਹੀਂ ਸਾਨੂੰ ਬਾਲਣ ਵੀ ਨਹੀਂ ਦਿਆ ਚੁੱਕਣ। ਅਤੇ ਹੋਰ ਪਿੰਡਾਂ 'ਚ ਅਸੀਂ ਮੁੰਡੇ ਜਾ ਕੇ ਰਾਤ ਨੂੰ ਮੁੰਜੀਆਂ ਲਾਪਰ ਕੇ ਲਿਆਉਣ 'ਤੇ ਮਕਈਆਂ ਡੂੰਗ ਡੂੰਗ ਕੇ ਲਿਆਏ, ਜਿਹਨੇ ਵੀ ਡੂੰਕਾਂ ਦੇ ਲਿਆ ਜੋ ਬਈ ਕਿਹਾ ਕੀ ਸਾਡਾ। ਅਤੇ ਇਸ ਤਰ੍ਹਾਂ ਇਹਨਾਂ ਨੇ ਇਸ ਫਿਰ ਉੱਥੇ ਇੱਕ ਰਾਤ ਰਹੇ, ਫਿਰ ਅਸੀਂ ਚੱਲੇ ਉੱਥੇ ਤੇ ਉੱਥੇ ਈਦ ਕਰੀ ਆ ਗੇਲੋ ਜਨਸੂਈ ਸਾਨੇ ਈਦ ਬਕਰਾ ਈਦ ਉੱਥੇ ਕਰੀ ਆ ਜੀ। ਅਤੇ ਫਿਰ ਭੱਜੇ ਇਹ ਵੀ ਨਾਲ, ਫਿਰ ਭੱਜੇ ਇਹਨਾਂ ਨੇ ਸਮਾਨ ਸਾਰਾ ਰੱਖਿਆ ਗੱਡਿਆਂ 'ਚ, ਕਿਸੇ ਦੇ ਇੱਥੇ ਟੁੱਟ, ਕਿਸੇ ਦੇ ਉੱਥੇ ਟੁੱਟ। ਅਸੀਂ ਅੰਬਾਲੇ ਕੰਪ ਲੱਗੇ ਉੱਥੇ ਗਏ, ਬਲਾਣਾ ਪਿੰਡ ਸੀ ਨਾਲ ਅੰਬਾਲੇ ਦੇ, ਉੱਥੇ ਸਾਡੀ ਤਲਾਸੀ ਲਈ ਗਈ। ਅਸੀਂ ਮੁੰਜੀ ਨਿੱਕੀ ਸੀ, ਪਰ ਜਿਹੜੇ ਸੋ ਬੰਦਿਆਂ ਕੋਲ ਸੋਟੇ ਸੀ ਨਾ, ਕੁਹਾੜੀਆਂ ਵੀ ਸੀ, ਬਲਮ ਵੀ ਸੀ ਬੱਚਿਆਂ ਕੋਲ, ਉੱਥੇ ਤਲਾਸੀ ਲੈ ਕੇ ਖੋ ਖੋ ਕੇ ਚੱਠਾ ਲਾ ਦੇ ਜਿਵੇਂ ਢਾਂਚੇ 'ਤੇ ਲੱਗੇ ਆ। ਅਤੇ ਰਫਲਾਂ ਕੋਈ ਨਹੀਂ ਸੀ ਕਿਸੇ ਕੋਲ। ਅੰਬਾਲੇ ਕੈਂਪ 'ਚ ਤੁਸੀਂ ਕਿੰਨਾ ਚਿਰ ਰਹੇ ਸੋ? ਉੱਥੇ ਰਹੇ ਅਸੀਂ ਖਾਸੀ ਦਿਨ ਰਹੇ, ਕੋਈ 12-13 ਦਿਨ ਰਹੇ। ਠੀਕ ਹੈ। ਉੱਥੇ ਕੋਈ ਹਮਲਾ ਨਹੀਂ ਸੀ ਹੋਇਆ ਕੈਂਪ? ਨਾ, ਕੋਈ ਨਹੀਂ ਹੋਇਆ। ਫਿਰ ਉੱਥੋਂ ਅੱਗੇ ਤੁਸੀਂ ਫਿਰ ਨਿਕਲੇ ਅਤੇ ਫਿਰ ਕਿੱਥੇ ਆਏ? ਅਸੀਂ ਫਿਰ ਕਿਹਾ ਚਲੋ ਪਾਕਿਸਤਾਨ। ਅਤੇ ਫਿਰ ਟ੍ਰੇਨ 'ਤੇ ਬਹਿ ਕੇ ਆਏ ਸੋ? ਨਾ, ਗੱਡਿਆਂ 'ਚ ਆਪਣੇ ਗੱਡੇ ਲਿਆਏ ਅਸੀਂ, ਪੈਦਲ ਆਏ। ਪੈਦਲ ਆਏ? ਅੰਬਾਲੇ ਦਾ ਕੰਮ ਪੈਦਲ ਆਇਆ, ਸਵਾਰ ਦਾ ਕੰਮ ਉਹ ਗੱਡੀਆਂ 'ਚ ਆਇਆ। ਅੰਬਾਲੇ ਤੋਂ ਅੱਗੇ ਫਿਰ ਤੁਸੀਂ ਕਿੱਥੇ ਆਏ ਸੋ? ਬਸ ਇਹ ਤਾਂ ਫਿਰ
इधर राजपरा मेरा याद नहीं। ठीक है, राजपरा से अगले पास जहाँ मूंगफलियाँ पाटी थी फीके। हाँ, वो पिंड मेरे नानके अगे मेरी नानी का पिंड सी उत्थे फिर अदर अगे दिन नहीं सू पता रहा। अच्छा, फिर जिस वे असि हद से आ गए ना हद से उत्थे साडा काफिला अद्धा टुर गया कसूर आला आ गया दरिया के उत्ते पुलिस पर हिंदुआ दी उन्हें मुसलमान दी अद्धा डक दिया दिन डुब गया था बेसारा लंघ नहीं सकता रात को ना जाने खतरा हो इधर जेड़े लगे हो भी रोंदे जेड़े पिछे रह गए भी रो रहे भी सानू इतने मार देंगे अज अगले न्यू कहते भी अद्धे पिछे साढ़े वो मर जाएंगे। हाँ, फिर अगले ढंग सवेरे उठ गए असि पार लंघे। अच्छा, फिर इसे रहे असि अंबाले तो लग के थे बॉर्डर से आने तक थोड़े उत्ते कोई हमला होया सी ना? कोई नहीं, साढ़े नाल हिंदुआ की फौज भी आई है। अच्छा, पहलो फिर साढ़े नाल डोगरे मुसलमान वो आए हैं तो फिर असी पाकिस्तान से दो फौजा बदलियाँ साढ़े नाल गोरख इन्ने इन्ने से मंजरे मंजरे वो सानू पिंड अंबाले से लिया गए। अगे फिर मुसलमान पचले पचले मुंडे नवी उम्र के वो डोगर से वो ले टैंक साढ़े बराबर हम लगे थे तो पांच अपना नाल आए साढ़े सानू खतरना से हेठा नहीं उतर दें तो जेडे पहरेदार साढ़े मुसलमान भी है हिंदू भी रहे थे पहलों उन्हें कहते थे भी चलो बेटा कितने बैठ के लिया सानू उन्होंने जेड़ा बन्ना निकल गया है नी सिख खचे उन्होंने टोले बैठे से दूर दो चार चार पैड़ियाँ सड़क से दूर बैठे थे। ठीक है, फिर तुम इतों कसूर आए रहो पाकिस्तान आए? हाँ, कसूर तो फिर इतने आ गए कितने बैठे पाकिस्तान कसूर से अस आए इतने सदरे। हाँ, सदरे रात रहे। अच्छा, वहाँ से फिर अस आ गए काम हो गए काम हो गए तो फिर अस आ गए लंजा तुंजा रात रहे यहाँ फिर तो फिर एक रात रहे फिर नशहरे आ गए थी उसे काम सा चिट्ठियाँ सी दे दी कार्ड दे दिए थे लिखे नशहरे तहसील च राशन पानी सू मिलता आया चौड़ो ऐसे नशहरे आ गए ऐसे दो रात रहे सवेरे आकर पटवारी तहसीलदार बह गए उन्होंने जाओ भाई गोबिंदपुरा जाओ भाई मटुआ जाओ निर्दसर बब्बर इस तरह सारे जिन्हें जिन्होंने काटा से लिख दिया उसे उसे चले गए। हाँ, अभी इस पिंड आए। ठीक है, यदा नाँ की है? गोबिंदपुरा। हाँ, आले दुआले कुछ पिंड ने ना चार पांच उन्होंने पिंडा के ना दसो मैनु इतने के। हाँ, ढला अरजादा चौधरी चक डोगर आला इधर फमे दुनी चक नशहरा आ गया। जी जी, ठीक है। अच्छा, जो तुम इस पिंड जो आए सो तो उदू ए पिंड उजड़िया इतने कोई लोग आया सन उदू कि जर इतने उजड़े कोई नहीं तो इतने चंगड़ सी सारे पिंड के बच्चे जी सानू कोई मकान इतने वेला नहीं दिखा। हाँ, असि पैड़ियों से बह गए स्कूल जिससे जनाना स्कूल है इतने बह गए थे चंगड़ से सारे मकान बड़े चंगड़ा तो कार होनी उन्होंने आख्या नहीं आके इतों निकलो ये पहलों आए थे साढ़े से जी ये अमृतसर से पहले आके बह गए। अच्छा, अच्छा, फिर इतने पटवारी तहसीलदार आए उन्होंने वो परली वेली की कराई वेली उरली कराई तो कोई पांच चार वेले से साढ़े लोग मीह पड़न लगे जान के बढ़ गए उन्होंने मकाना च इस वो चंगड़ फिर आप दूजे पास दूजे मकाना च कट दिए सू इत जगह मिली सी फिर हौली हौली चंगड़ चुर गए साढ़े सारे अपना मुल ले किसी को लोगों ने तुम्हें इतने आराम नाल रहन दिता सी आके ते नहीं उस तरह तो कोई नहीं सानू किसे हाँ। क्यों दो चार घर कमी है कहते। हाँ जी। हाँ, ते उन जिते बस उन जा का कोई बने पत्थर दसा लिया रल मिल के ऐसे उस तरह कोई नहीं करा दे कोई दुख दुख ढगे साढ़े को। ठीक है, अच्छा वनर हूँ इन्ना मतलब कि जरा समा लंघ गया कि 74 साल हो गए ने हूँ तो थोड़ा जोड़ा पिंड सी पिछला उ की ना सी ओदा एरू कला। हाँ, एरू कला ओ तुहानू किन्ना कु याद आउंदा हुण किन्ना कु तुसी ओनू याद करदे? याद ते जी साडे ओथे नालों भी मौती मजारे से ओथे भी पौ कोई नहीं सी ऐसे भी सानू अल्लाह ने सब कुछ दे रखया अपना कर रहे खा रहे हैं। हां, याद तो आवी आ पर अपना पिंड अपनी याद है। अच्छा, जान ते तुहाडा दिल करदा? हां, मैं साडा दिल करा सी फेरा मार रही है फेर असी आंदे आ ओथे ते पता कोई नहीं सी एवें झूठ की मारा ब्राह्मण रोटी पकाया करांदे सारे मुसलमान खाया करांदे।
हां ते हुन कहदे बे बामण के हाथ की खानी नहीं हां ना आके ने ठीक अच्छा पिंड जेड़ा वो खाबां च मतलब के तुहाडी आंदा सुतना पिया रात नहीं मेरे कोई नहीं आवे झूठ मारा मैं ठीक है ठीक है आवा ते तबे उठे ते खेड करंदे ते उठे साडी पैड़ी थी उदे नाल उठे घर थी उदे उनां दा साडे कोल इंदों दा घर सी पर ओ सारे याद आ अच्छा अपने यारां दे फेर एक घर नाम दस्या जे एक तो गडरिया थी हां जी एक साधु हाँ जी बाणी दा पुत्र से ओदे प्यो मर गया था हूं देखया प्यो असा थोड़े ही देखया साधु ते एक दाना बचना बचना ओ गडरिया थी हां जी ए तोडे जिड्डे हुंदे सन हां अच्छा ए हो सकदा जिंदे होण ऐसे ले तुसी इन्ना नु जे कोई सन्या देना चाहो ते दे सकदे हो नहीं ए ना जे कोई नहीं थी ए ए दे आन से बचना भी ए दे आन दा सी साधु भी ऐसे आन दा दे हां ए भी ते है ते ए साडा एक ही पिंड से हिसाब नाल ए छोटे गए बड़े गए हो सकता जिंदे होन हो सकता तुसी आवो ना ए भी आने हां खबर होई कोई भाई हो सकता वो भी होन अच्छा तुसी ओना नु ना कोई सन्या दे रहे हो के भाई मैं तन्नू मिलना चाहना या जिवें भी खेड़दे हुंदे सो कोई गल रखना चाहो आ सकदे हो मैं आयो बस बस तो सही गेल खेड़ा दे मुसी गेल मुखौल भी करा दे पूरा जाता ही बंदा गूंगा कह करा दे नु अच्छा उसकी गेल खेड़ा माल डंगर चार ना ओदे नाल आसी मुखौल करना कोई याद होंदा तन्नू हां याद आंदे सारे अच्छा बामणा गडरियां का वो माल चारे करा दे भेड़ा वो मुंडा कोई सामने किसी साडे नाल खेडन लग जाता हां हां बस सही ते जे हुण ते तुहाडे नाल رابطہ کرن گل بات کرنا چاہندے ہو تسی انہاں نال میں چلدا ہی نہیں ہاں ہون نہیں چلو چلو صحیح ہے تہاڈی بڑی مہربانی تساں گل بات کیتی ٹھیک ہے